पुराना कार्ड डेकोरेट किया हुआ इन्होंने, कुछ स्कल्स पईआं। एक कमरा इत्थे आ, एक कमरा इत्थे आ, अठ जने रहिंदे सीगे। किन्ना औखा होगा रहना। तो आ फोटोज़ आ मतलब उन्होंने मेरे से लिखे भी आ, पांच पांच छे छे बंदे दोवें पासे खड़ के पंप करते सीगे। तो जिहड़ी इहदी होज़ सीगी जिथों पानी निकलता सीगा, वो 100 साल पुरानी ब्रीड है तकरीबन। जिवें कई थैंक्सगिविंग टर्की नहीं कहिंदे, थैंक्सगिविंग जिहड़ा हुंदा इत्थे उदों इह कुक करदे टर्की नूं। हैलो फ्रेंड्स, वेलकम टू माई चैनल। सो अज आप एक नवी चीज़ वेखना आए हैं, थोड़ी डिफरेंट पहलों के नालों। सो अज आप वेखना आए टोरोंटो ब्लैक क्रीक पाइनियर विलेज। यह विलेज बनया हुआ टोरोंटो दे विच नियर नॉक यॉर्क यूनिवर्सिटी एट द कॉर्नर ऑफ स्टील एंड चेन स्ट्रीट। सो इत्थे कुछ पुरानी बिल्डिंग्स आ, 1860s दी, 1860 दी बिल्डिंग्स बनिया हुई ओंटेरियो दी, जिहड़ियां ओंटेरियो सीगियां पहलां। सो इत्थे एक तरह का ओपन म्यूजियम बनिया हुआ, तो उहदे जिवें कि लोग रहिंदे सी 1860 दे विच तकरीबन 170-180 साल पहलां, किवें दे लोकां दी लाइफ सी, की यूज़ करदे सी उह, किवें दे कपड़े पाउंदे सीगे, डे टू डे एक्टिविटीज़ की सीगियां, किहो जिहा कारोबार करदे सी उह। सो उहो जिहा सारा कुछ आपां देखांगे, एक्सप्लोर करांगे। इन्हां ने प्रॉपर बिल्डिंग्स बना के रखियां हुई इत्थे। सो एक होर गल ऐड करदा मैं इहदे च, तकरीबन इत्थे 40 बिल्डिंग्स आ जिन्हों की जिन्हें कि अलग अलग लोगों के घर आ, प्रिंटिंग प्रैस आ, डॉक्टर हाउस आ, कुछ लैदर का काम जिहड़े लोग करदे सीगे, शूज़ रिपेयर करदे सीगे, पुराने बान बान मतलब कि बहुत वड्डी बिल्डिंग जिहदे च अपने ग्रेन फूड रखते सी, जां कोई फसल जिहड़ी हुंदी सी सुक्की वी वह रखते सीगे। तो फायर इंजन जिहड़ा अग बुझाउण वास्ते पहलां यूज़ किया जांदा सीगा उहदा अलग बना के रख्या हुआ। सो ये सारे उन्होंने अलग अलग बना के रखी हुई, मतलब ओरिजिनल बिल्डिंग्स आ ओंटेरियो दे विच अलग अलग थावां तो इन्होंने एज इट इज़ जिवें दीआं सीगियां वह चक के इत्थे फिट कीतियां हुई, तो थोड़ियां रिपेयर करन तो बाद पब्लिक दे लई एज अ म्यूजियम खोलतियां उह। ਆਪਾਂ ਵਿਦਆਊਟ ਐਨੀ ਡਿਲੇ ਚੱਲਦੇ ਹਾਂ ਤੇ ਅੰਦਰ ਐਕਸਪਲੋਰ ਕਰਦੇ ਹਾਂ। ਓਕੇ, ਆਈ ਵਿਲ ਸੀ ਯੂ ਇਨਸਾਈਡ। ਇਹ ਐਂਟਰੈਂਸ ਬਣੀ ਹੋਈ ਹੈ ਇਹਦੀ, ਕਾਫੀ ਗ੍ਰੀਨਰੀ ਆਸੇ ਪਾਸੇ। ਅੱਜ ਸਪੈਸ਼ਲ ਡੇ ਇਵੈਂਟ ਆ, ਅੱਜ ਨਾ ਕੁਛ ਕੋਸਟਿਊਮ ਪਾ ਕੇ ਲੋਕ ਫਿਰਦੇ ਹੋਣੇ ਅੰਦਰ। ਸੋ ਅੱਜ ਦੇ ਟਿਕਟ ਦੇ ਪ੍ਰਾਈਸ ਵੀ ਜ਼ਿਆਦੇ ਆ, ਅਤੇ ਸੈਟਰਡੇ ਜਿਵੇਂ ਪੂਰੇ ਜੁਲਾਈ ਦੇ ਵਿੱਚ ਅਤੇ ਜੂਨ ਦੇ ਵਿੱਚ ਇੱਕ ਸੈਟਰਡੇ ਇਹਨਾਂ ਦਾ ਸਪੈਸ਼ਲ ਡੇ ਇਵੈਂਟ ਆ ਅੱਜ ਜਿਵੇਂ ਤੁਸੀਂ ਦੇਖਦੇ ਹੋ ਇੱਥੇ। ਚਲੋ ਆਪਾਂ ਹੁਣ ਅੰਦਰ ਜਾ ਕੇ ਵੇਖਦੇ ਹਾਂ। ਇਹ ਮੇਨ ਐਂਟਰੈਂਸ ਹੈ ਜੀ, ਬਲੈਕ ਕ੍ਰੀਕ ਪਾਇਨੀਅਰ ਵਿਲੇਜ ਟੋਰੋਂਟੋ ਐਂਡ ਰੀਜਨ ਕੰਜ਼ਰਵੇਸ਼ਨ ਅਥਾਰਟੀ ਦਾ ਬਣਾਇਆ ਹੋਇਆ। ਅਤੇ ਇਹ ਇੱਦਾਂ ਦਾ ਹੈਗਾ ਇੱਥੇ, ਹੁਣ ਆਪਾਂ ਚੱਲਦੇ ਹਾਂ ਗੇਟ ਖੋਲ੍ਹ ਕੇ ਅੰਦਰ। इस तरह इधर गिफ्ट शॉप आ, लेफ्ट हैंड साइड से ये विलेज। ये गिफ्ट शॉप जो मैं तुम पहला दसिया, इतने गिफ्ट खरीद सकते हो जो गिफ्ट लेने हो। अगे एंट्रेंस आ, ये थ्रू जाके आप अगे विलेज आ जाऊगा ओपन स्पेस। आई थिंक टिकट काउंटर आ गए, इतने टिकट वैलीडेट करवानी पैनी है। इतने इन्होंने लिख के लाया हुआ है कि अंदर स्पेशल इवेंट करके कोई तुहाडी फोटो खिंच सकता है, मतलब अंदर एक फोटोग्राफर होगा जिहड़ा कि तुहाडी फोटो खिंच सकता है। सो पहले लोगों को दस रहे लिख के लाया हुआ इन्होंने। सो अपनी टिकट वैलीडेट हो गई है हुण, पार्किंग की टिकट भी वैलीडेट करा ली, कोड मिल गया पार्किंग का, जान लगे जिहड़ा यूज़ करांगे आपां। तो आ हैगी आ गेट दे थ्रू मेन एंट्रेंस जिथों की विलेज स्टार्ट हो गया। इस तरह का लेफ्ट हैंड साइड से एक बार पैटियो टाइप बनाया हुआ, तुसीं इत्थे बैठ सकदे हो। एंड ये बड़े सोहने दरख्त ट्रीज बने हुए, तो किधर होर बनया हुआ बैठा नूं, चेयरस लगी हुई। आप चलते हूँ अगे। टैंपरेचर अच्छे बहुत ज़्यादा वधिया, 18 डिग्री के करीब आ, और 20 डिग्री थोड़ी ठंड आ, पर बहुत वधिया मौसम अच्छ। आ देखो हैगा मैप पूरे विलेज का, एज यू कैन सी एक तो लैके 42 तक बिल्डिंग्स बनिया हुई हैं इत्थे। सो ये हैगा पूरा मैप,
ਆਪਾਂ ਇੱਥੇ ਆ ਹੁਣ ਇਹ ਸਟਾਰਟ ਇੱਥੋਂ ਆਏ ਸੀਗੇ ਪਾਰ ਇੱਥੋਂ ਐਂਟਰੈਂਸ ਤੋਂ ਗਿਫਟ ਸ਼ਾਪ ਆ ਗਈ ਇੱਥੇ ਟਿਕਟਸ ਵੈਲਿਡ ਕਰਾਈਆਂ ਇੱਥੋਂ ਆਪਾਂ ਅੰਦਰ ਜਾਣਾ ਹੁਣ ਐਂਡ ਇਹ ਪੂਰਾ ਮੈਪ ਹੈ ਇਹਦਾ ਮੈਂ ਤੁਹਾਨੂੰ ਇੱਕ ਨੇੜੋਂ ਕਰਕੇ ਵਿਊ ਦਿਖਾਉਣਾ ਇਹ ਪਹਿਲੀ ਬਿਲਡਿੰਗ ਆ ਇੱਥੇ ਆਪਾਂ ਜਾਵਾਂਗੇ ਹੁਣ ਇਹਨੂੰ ਕਹਿੰਦੇ ਟਿਨ ਸਮਿਥ ਸ਼ਾਪ ਅਤੇ ਅੱਗੇ ਇੱਕ ਤੋਂ ਲੈ ਕੇ ਆਪਾਂ ਸਾਰੀਆਂ ਬਿਲਡਿੰਗਸ ਜਿਹੜੀਆਂ 40 ਤੱਕ ਲਿਖਿਆ ਹੋਇਆ ਸਾਰੀਆਂ ਐਕਸਪਲੋਰ ਕਰਾਂਗੇ ਜੀ ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ ਦੇਖਦੇ ਹਾਂ ਤੁਹਾਨੂੰ ਦਿਖਾਉਣੇ ਆ ਪੁਰਾਣੀਆਂ ਪੁਰਾਣੀਆਂ ਬਿਲਡਿੰਗਸ ਇੱਥੋਂ ਦੀਆਂ ਸੋ ਇਹ ਮੇਰੇ ਪਿੱਛੇ ਦਾ ਇਸ ਤਰ੍ਹਾਂ ਦਾ ਬਹੁਤ ਜ਼ਿਆਦਾ ਵਧੀਆ ਮੌਸਮ ਅੱਜ ਇਹ ਆ ਪਹਿਲੀ ਬਿਲਡਿੰਗ ਇਹਨੂੰ ਕਹਿੰਦੇ ਆ ਟਿਨ ਸਮਿਥ ਸ਼ਾਪ ਐਂਡ ਮੈਸੋਨਿਕ ਲੌਜ ਅੰਦਰ ਜਾ ਕੇ ਦੇਖਦੇ ਹਾਂ ਕੀ ਹੈ ਇਹਦੇ There were no Chromebooks in this walls. You got a chalkboard. So whenever we're doing the patterns there, right, for the circles, we use a compass. So it's basically ki tin da samaan banda hai. Tin nahi paya. ਜਿਵੇਂ ਨਿੱਕੇ ਨਿੱਕਾ ਆਪਣੇ ਇੰਡੀਆ ਪੰਜਾਬ 'ਚ ਬਣਦਾ ਉੱਥੇ ਇੱਦਾਂ ਦਾ ਸਮਾਨ ਬਣਦਾ ਇਹ ਸ਼ੋਪ ਦੇ ਵਿੱਚ ਜਿਵੇਂ ਪਹਿਲਾਂ ਲੋਕ ਬਣਾਉਂਦੇ ਹੁੰਦੇ ਸੀਗੇ ਸੋ ਇੱਥੇ ਇਹਨਾਂ ਨੇ ਦਿਖਾਇਆ ਹੋਇਆ ਕਿ ਲੋਕ ਇੱਦਾਂ ਪਹਿਲਾਂ ਇਹ ਟਿਨ ਦਾ ਨਿੱਕੀ ਨਿੱਕੀ ਸ਼ੀਟ ਦਾ ਸਮਾਨ ਬਣਾਉਂਦੇ ਸੀਗੇ ਸੋ ਆਹ ਪੁਰਾਣੇ ਉਸ ਟਾਈਮ ਦੇ ਟੂਲ ਪਏ ਇੱਥੇ ਕੁਛ ਅਤੇ ਆਹ ਜਿਹੜਾ ਬੰਦਾ ਖੜ੍ਹਾ ਇੱਥੇ ਇਹ ਕਿੱਥੇ ਕੰਮ ਕਰਦਾ ਸੋ ਇਹ ਦੁਕਾਨ ਦਿਖਾਉਂਦਾ ਕਿ ਪਹਿਲਾਂ ਕਿਵੇਂ ਦਾ ਹੁੰਦਾ ਸੀ ਕਿਵੇਂ ਲੋਕ ਯੂਜ਼ ਕਰਦੇ ਸੀ ਸਮਾਨ ਸਾਰਾ ਮਸ਼ੀਨ ਹੈ ਇੱਥੇ ਜਿਹਦੇ ਥਰੂ ਇਹ ਸ਼ੀਟ ਨੂੰ ਰੋਲ ਕਰਦੇ ਅੰਦਰ ਪਾ ਕੇ ਇਹਦੇ ਲੈਂਪ ਵੀ ਇਹੀ ਬਣਾ ਕੇ ਰੱਖਿਆ ਹੋਇਆ ਸ਼ੀਟ ਦਾ ਕੁਛ ਕਿ ਇੱਧਰ ਸਮਾਨ ਪਿਆ ਹੋਇਆ Hello, how are you? Good, how's it going today? Good, thank you so much. There's a tin shop here that we would use to make stuff out of tin, like pitchers, coffee cups, stove pipes, cutters, and lanterns. Great, so do people used to make this stuff in 1860s as well? Yes, yeah. Okay. So this would be the tinsmith's job. Now, it was pretty uneven, so you had big cities like Chicago, London, New York. They're going to have big factories mass producing all this stuff. But in a small sort of farming town of 100 people, then yeah, you have like a local tinsmith. Who would make things for sale sometimes in the general store, or they would be tinkers, which means they would make a bunch of things and go around in different towns and villages and sell it out of the back of the wagon. Okay, great. Sounds good. Thank you so much. You're welcome. Enjoy your day. Yeah, you too. Thank you. ਸੋ ਆਪਾਂ ਇਹ ਸ਼ੋਪ ਤੋਂ ਬਾਹਰ ਆ ਗਏ ਹਾਂ ਟਿਨ ਸ਼ੋਪ ਤੋਂ ਸੋ ਬੇਸਿਕਲੀ ਉਹ ਕਹਿ ਰਹੇ ਸੀਗੇ ਜਿਹੜਾ ਸਮਾਨ ਇੱਥੇ ਪਿਆ ਉਹ ਪਹਿਲਾਂ ਲੋਕ ਬਣਾਉਂਦੇ ਵੀ ਸੀਗੇ ਅਤੇ ਪਲੱਸ ਬਾਹਰੋਂ ਵੀ ਜਿਹੜਾ ਬਹੁਤ ਮਤਲਬ ਮਾਸ ਲੈਵਲ 'ਤੇ ਬਣਾ ਕੇ ਇੱਥੇ ਇੰਪੋਰਟ ਵੀ ਕਰਦੇ ਸੀਗੇ ਸਮਾਨ ਸੋ ਹੁਣ ਆਪਾਂ ਕਰਦੇ ਹਾਂ ਅਗਲਾ ਏਰੀਆ ਐਕਸਪਲੋਰ ਆਹ ਕੁਛ ਸਪੈਸ਼ਲ ਇਵੈਂਟ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਇੱਥੇ ਪਾਇਰੇਟਸ ਦਾ ਥੀਮ ਟਾਈਪ ਇਹਨਾਂ ਨੇ ਡੈਕੋਰੇਸ਼ਨ ਕੀਤੀ ਹੋਈ ਥੋੜ੍ਹੀ ਇੱਥੇ ਆਈ ਥਿੰਕ ਸ਼ੋ ਟਾਈਮ ਹੈਗਾ ਜਿਵੇਂ ਇੱਥੇ ਲਿਖਿਆ ਇਹਨਾਂ ਨੇ 11:15 ਇੱਕ ਅਤੇ ਦੋ ਹੁਣ ਕਿੰਨਾ ਟਾਈਮ ਹੋ ਗਿਆ ਹੁਣ ਹੈਗਾ 1:51 ਹੋ ਗਿਆ 2 ਵਜੇ ਮੇ ਬੀ ਸ਼ੋਅ ਹੋਊਗਾ ਇੱਥੇ ਕੋਈ ਦਿਖਾਉਂਦੇ ਹੋਣੇ ਇੱਥੇ ਇਹ ਸਾਹਮਣੇ ਪਾਇਰੇਟ ਥੀਮ ਟਾਈਪ ਕੁਛ ਕਾਰਟ ਆ ਪੁਰਾਣਾ ਇੱਦਾਂ ਦਾ ਵੀ ਪੁਰਾਣਾ ਕਾਰਟ ਡੈਕੋਰੇਟ ਕੀਤਾ ਹੋਇਆ ਇਹਨਾਂ ਨੇ ਕੁਛ ਸਕਲਸ ਪਈਆਂ ਆਹ ਇੱਕ ਹੋਰ ਬਣ ਰਿਹਾ ਜਿਵੇਂ ਬਣਾ ਰਿਹਾ ਇਹਨੂੰ ਉਵੇਂ ਹੀ ਪੁਰਾਣਾ ਜਿਵੇਂ ਪੁਰਾਣੇ ਟਾਈਮ 'ਚ ਹੁੰਦਾ ਸੀਗਾ ਉਸ ਤਰ੍ਹਾਂ ਦੀ ਸ਼ੇਪ ਦੇਣਗੇ 1860s ਦੇ ਵਿੱਚ 1860 ਦੇ ਵਿੱਚ ਜਿਵੇਂ ਦਾ ਸੀਗਾ ਇਸ ਤਰ੍ਹਾਂ ਬਣਾ ਬਣਾ ਕੇ ਕੁਛ ਰੈਨੋਵੇਟ ਕਰਦੇ ਆ ਅਤੇ ਕੁਛ ਇਹ ਮਤਲਬ ਜਿਹੜੇ ਪਹਿਲਾਂ ਹੁੰਦੇ ਆ ਉਹਨਾਂ ਨੂੰ ਰਿਪੇਅਰ ਕਰਦੇ ਆ ਹੈਲੋ ਹਾਊ ਆਰ ਯੂ ਵੈਰੀ ਗੁੱਡ ਹਾਊ ਆਰ ਯੂ ਨਾਈਸ ਟੂ ਮੀਟ ਯੂ ਪਲੇਜ਼ਰ ਇਸ ਦੇ ਸ਼ੋਅ ਐਟ 2 ਓਕਲਾਕ 2 ਓਕਲਾਕ ਦੇ ਵਿਲ ਬੀ ਯੈਸ ਸੋ ਇਨ 6 ਮਿੰਟਸ Yes. Okay, great. It's mostly for little kids and stuff, but okay. You're welcome to come. Sounds good. Okay, sure. Yeah. ਆ ਹੁਣ ਨੰਬਰ 2 ਬਿਲਡਿੰਗ ਇੱਕ ਬਾਨ ਆ
ਇਹਨੂੰ ਕਹਿੰਦੇ ਆ ਡੇਨੀਅਲ ਸਟਰੋਂਗਸ ਗ੍ਰੀਨ ਬਾਰਨ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੇ ਬਾਰਨ ਹੈ ਬਹੁਤ ਵੱਡੀ ਬਿਲਡਿੰਗ ਹੁੰਦੀ ਸੀਗੀ ਜਿਹਦੇ 'ਚ ਇਹ ਆ ਸਾਰਾ ਕੁਛ ਆਪਣੀ ਫਸਲ ਸਟੋਰ ਕਰਦੇ ਸੀਗੇ, ਜਿਵੇਂ ਕਣਕ ਹੋ ਗਈ ਜਾਂ ਕੁਛ ਹੋਰ ਜਿਹੜਾ ਵੀ ਇਹ ਬੀਜਦੇ ਸੀਗੇ ਉਹ ਸਾਰਾ ਕੁਛ ਇਹਦੇ ਅੰਦਰ ਇਹ ਸਟੋਰ ਕਰਦੇ ਸੀਗੇ। ਅਤੇ ਆਹ ਜਿਹੜਾ ਤੁਸੀਂ ਵੇਖ ਰਹੇ ਹੋ ਸੈਂਟਰ ਦੇ ਵਿੱਚ ਨਾ, ਇਹ ਜਿਵੇਂ ਆਪਣੇ ਪੰਜਾਬ 'ਚ ਨਹੀਂ ਮਾਰ ਮਾਰ ਕੇ ਕੱਢਦੇ ਹੁੰਦੇ ਬਾਹਰ ਕਈ ਲੋਕ ਝੋਨੇ ਨੂੰ, ਜਿਵੇਂ ਕਣਕ ਦੇ ਵਿੱਚੋਂ ਗ੍ਰੇਨ ਅਲੱਗ ਹੋ ਜਾਂਦਾ ਅਤੇ ਉਹਦਾ ਜਿਹੜਾ ਧੂੜਾ ਜਿਹਾ ਉਹ ਅਲੱਗ ਹੋ ਜਾਂਦਾ। ਸੋ ਇੱਥੇ ਸੁਕਾਉਂਦੇ ਸੀਗੇ ਸੈਂਟਰ 'ਚ ਰੱਖ ਕੇ ਇਹਨੂੰ ਮਾਰਦੇ ਸੀਗੇ। ਅਤੇ ਉਹ ਤੁਸੀਂ ਦੇਖ ਰਹੇ ਹੋ ਪਿੱਛੇ ਪਿਆ ਵੀ ਆ, ਸੁੱਕਾ ਘਾਹ ਸਟੋਰ ਕੀਤਾ ਪਿਆ। ਸੋ ਇੱਕ ਤਰ੍ਹਾਂ ਦਾ ਸਟੋਰੇਜ ਦੇ ਲਈ ਕੰਮ ਯੂਜ਼ ਕੀਤਾ ਜਾਂਦਾ ਸੀਗਾ, ਉੱਪਰੋਂ ਇਸ ਤਰ੍ਹਾਂ ਦਾ ਇਹ ਕਾਫੀ ਵੱਡੀ ਬਿਲਡਿੰਗ ਆਈ। ਸੋ ਇਹ ਇਹਨਾਂ ਨੇ ਇੱਥੇ ਮਤਲਬ ਮੂਵ ਕੀਤੀ ਹੈ ਕਿਸੇ ਹੋਰ ਕੋਰਨਰ ਤੋਂ ਓਨਟੈਰੀਓ ਦੇ। ਆਹ ਕੁਛ ਪੁਰਾਣਾ ਸਮਾਨ ਪਿਆ ਇੱਥੇ। ਆਹ ਕੁਛ ਇਨਫੋਰਮੇਸ਼ਨ ਇਹਦੇ ਬਾਰੇ। ਸੋ ਇਹ ਜਿਹੜਾ ਹੈਗਾ ਇਹ 1825 ਦੇ ਵਿੱਚ ਬਣਾਇਆ ਸੀਗਾ, ਕੋਈ ਫੈਮਿਲੀ ਸੀਗੀ ਜਿਹਦਾ ਨਾਮ ਹੈਗਾ, ਜਿਹੜੀ ਸਟਰੋਂਗ ਫੈਮਿਲੀ ਸੀਗੀ, STONG ਇਹਨਾਂ ਦਾ ਸਰਨੇਮ ਸੀਗਾ। ਸੋ ਇਹ ਉਹਨਾਂ ਨੇ ਬਣਾਇਆ ਸੀਗਾ। ਕੁਛ ਕਾਰਡ ਪਿਆ ਪੁਰਾਣਾ ਜਿਹੜਾ ਯੂਜ਼ ਕਰਦੇ ਸੀ ਇਹ। ਆਹ ਵੀਲ 'ਚ ਪਿਆ ਟਾਇਰ ਅਤੇ ਆਹ ਮੈਨੂੰ ਲੱਗਦਾ ਘੋੜੇ ਦਾ ਕੁਛ ਕਾਠੀਆਂ ਵਗੈਰਾ ਪਈਆਂ ਇੱਥੇ, ਜਿਹੜਾ ਯੂਜ਼ ਕੀਤਾ ਹੁੰਦਾ ਸੀ ਇਹਨੂੰ ਪੁੱਲ ਕਰਨ ਵਾਸਤੇ ਆਹ ਗੱਡੇ ਨੂੰ। ਉਹ ਅੱਗੇ ਵੀ ਪਏ ਆ ਪੁਰਾਣੇ, ਉਹ ਉੱਧਰ ਜ਼ੂਮ ਕਰਕੇ ਵਿਖਾਵਾਂ ਤਾਂ ਇਹ ਦੇਖੋ ਖੜ੍ਹੇ ਆ ਕੁਛ ਪੁਰਾਣੇ, ਉਹ ਪੁਰਾਣੇ ਟੂਲਸ ਪਏ ਆ ਪਿੱਛੇ ਇਹ ਵਾਲੇ ਜਿਹੜੇ ਯੂਜ਼ ਕਰਦੇ ਸੀ ਇਹ। ਅਤੇ ਇਸ ਤਰ੍ਹਾਂ ਹੈ ਆਹ ਫਾਰਮ ਨਾਂ ਦਾ, ਫਾਰਮ ਦਾ ਪਿਛਲਾ ਪਾਸਾ ਜਿਹੜਾ ਬਾਂਹ ਦਿਖਾਇਆ ਸੀ ਪਹਿਲਾਂ ਮੈਂ। ਅਤੇ ਆਹ ਕੁਛ ਐਨੀਮਲਸ ਰੱਖੇ ਹੋਏ ਇਹਨਾਂ ਨੇ, ਭੇਡਾਂ ਭੁੱਡਾਂ ਜੀਆਂ। ਇਹਨਾਂ ਦੀਆਂ ਸ਼ੀਪਸ ਜਿਹੜੀਆਂ ਚਰ ਰਹੀਆਂ, ਇਹਨੇ ਟੇਕ ਕੇਅਰ ਕਰਦੇ ਆ, ਮਤਲਬ ਇਹਨਾਂ ਨੂੰ ਇਹ ਇੱਥੇ ਫੀਡ ਕਰਦੇ ਆ ਇਹ ਫਾਰਮ ਦੇ ਉੱਤੇ। ਮਤਲਬ ਇਹ ਲਾਈਫ ਦਿਖਾਈ ਵੀ ਹੈ ਕਿ ਪਹਿਲਾਂ ਲੋਕਾਂ ਦੇ ਜਿਵੇਂ ਐਂ ਘਰ ਹੁੰਦੇ ਸੀ, ਅਤੇ ਉਹਨਾਂ ਦੇ ਬੈਕਯਾਰਡ ਦੇ ਵਿੱਚ ਜਿੱਦਾਂ ਐਨੀਮਲਸ ਜਾਂ ਸ਼ੀਪਸ ਜਾਂ ਭੇਡਾਂ ਜਾਂ ਬੱਕਰੀਆਂ ਰੱਖੀਆਂ ਹੁੰਦੀਆਂ ਸੀ, ਜਿਹੜਾ ਕਿ ਉਹਨਾਂ ਤੋਂ ਇਹ ਵੂਲ ਲੈਂਦੇ ਸੀ, ਉੱਨ ਲੈਂਦੇ ਸੀਗੇ, ਅਤੇ ਉਹਨਾਂ ਦੇ ਇਹ ਲਾਈਫ ਦਾ ਇੱਕ ਇੰਪੋਰਟੈਂਟ ਪਾਰਟ ਸੀਗੇ। ਸੋ ਇਹਨਾਂ ਨੇ ਡੈਮੋਨਸਟ੍ਰੇਟ ਕੀਤਾ। ਸੋ ਇਹ ਸਾਰਾ ਸਟਰੋਂਗ ਫੈਮਿਲੀ ਦਾ ਫਾਰਮ ਹੀ ਆ ਜਿਹੜੀ ਪਹਿਲਾਂ ਰਹਿੰਦੀ ਹੁੰਦੀ ਸੀਗੀ। ਆਹ ਦੇਖੋ ਇਹਨਾਂ ਨੇ ਵੁੱਡ ਦੀ ਫੈਂਸ ਲਾਈ ਵੀ ਆ ਵਿੱਚ, ਜਿਹਦੇ ਐਨੀਮਲਸ ਫਿਰ ਰਹੇ ਆ। ਹਾਂ ਇੱਥੇ ਸ਼ੋਅ ਚੱਲੀ ਜਾਂਦਾ ਜਿਹੜਾ ਮੈਂ ਗੱਲ ਨਹੀਂ ਕਰ ਰਿਹਾ ਸੀਗਾ 2 ਵਜੇ ਸ਼ੁਰੂ ਹੋਣਾ। ਆਹ ਕੁਛ ਪਾਇਰੇਟਸ ਦਾ ਬਣ ਕੇ ਖੜ੍ਹੇ ਹੋਏ ਆ ਅਤੇ ਜਵਾਕ ਬੈਠੇ ਉਹਨਾਂ ਨੂੰ ਦੇਖੀ ਜਾਂਦੇ, ਇਹਨਾਂ ਨੂੰ ਦੱਸ ਰਿਹਾ ਕਿ ਪਾਇਰੇਟਸ ਪਾਇਰੇਟਸ ਮਤਲਬ ਜਿਹੜੇ ਪੁਰਾਣੇ ਡਾਕੂ ਦੇ ਸੀ ਸਮੁੰਦਰਾਂ ਦੇ ਵਿੱਚ, ਜਿਹੜੇ ਸਮੁੰਦਰੀ ਜਹਾਜ਼ ਜਿਵੇਂ ਸੀ ਸ਼ਿਪ ਹੁੰਦੇ ਸੀ ਅਟੈਕ ਕਰ ਦਿੰਦੇ ਸੀ, ਉਹ ਪਾਇਰੇਟਸ ਆਏ। ਉਹ ਬਣ ਕੇ ਦਿਖਾਇਆ ਹੋਇਆ ਕਿ ਇੱਦਾਂ ਦਾ ਮਤਲਬ ਉਹਨਾਂ ਦਾ ਜਿਹੜੇ ਸੱਪ ਕਰਦੇ ਸੀ ਉਹ ਇੱਦਾਂ ਦੇ ਕੁੱਕੜੇ ਸੀ। ਸੋ ਇਹ ਗੱਲਾਂ ਮਾਰੀ ਜਾਂਦੇ ਖੜ੍ਹੇ ਉੱਥੇ। ਹੁਣ ਆਪਾਂ ਚੱਲਦੇ ਹਾਂ ਅਗਲੇ ਪਾਸੇ ਨੂੰ। ਇਹ ਬਿਲਡਿੰਗ ਆ ਗਈ ਇੱਕ ਹੋਰ ਅੱਗੇ। ਬ੍ਰਿਟਿਸ਼ ਅਮੈਰੀਕਾ ਫਾਇਰ ਪੰਪਰ। ਸੋ ਜਿਹੜਾ ਇਹ ਵਾਲਾ ਇਹ ਪੁਰਾਣਾ ਅੱਗ ਬੁਝਾਉਣ ਵਾਲਾ ਸੀਗਾ, ਇਹ ਫਾਇਰ ਪੰਪਰ ਇਹਨੂੰ ਕਹਿੰਦੇ ਸੀਗੇ। ਅਤੇ ਇਹ ਅੱਗ ਬੁਝਾਉਣ ਦੇ ਲਈ ਯੂਜ਼ ਕੀਤਾ ਜਾਂਦਾ ਸੀਗਾ। ਆਹ ਜਿਹੜੀਆਂ ਇਹਦੇ ਨਹੀਂ ਇੱਧਰ ਲੱਗੀਆਂ, ਇੱਧਰ ਇੱਕ ਇਹ ਵਾਲੀ ਰੋਡ ਆ ਅਤੇ ਇੱਕ ਦੂਜੇ ਪਾਸੇ ਇੱਧਰ ਦੋਵੇਂ ਪੰਜ ਪੰਜ ਛੇ ਛੇ ਬੰਦੇ, ਜਿਵੇਂ ਇਹਦੇ 'ਤੇ ਲਿਖਿਆ ਵੀ ਆ, ਪੰਜ ਪੰਜ ਛੇ ਛੇ ਬੰਦੇ ਦੋਵੇਂ ਪਾਸੇ ਖੜ੍ਹ ਕੇ ਪੰਪ ਕਰਦੇ ਸੀਗੇ। ਅਤੇ ਜਿਹੜੀ ਇਹਦੀ ਹੋਜ਼ ਸੀਗੀ ਜਿੱਥੋਂ ਪਾਣੀ ਨਿਕਲਦਾ ਸੀਗਾ, ਉਹ 75 ਫੀਟ 75 ਫੁੱਟ ਉੱਚਾ ਜਾਂਦਾ ਸੀਗਾ ਜਦੋਂ ਇਹਨੂੰ ਇਹ ਪੰਪ ਕਰਦੇ ਸੀਗੇ ਦੋਵੇਂ ਪਾਸੇ ਬੰਦੇ ਖੜ੍ਹ ਕੇ। ਆਹ ਦੇਖੋ ਆਹ ਹੋਜ਼ ਵੀ ਹੈਗੀ ਆ, ਇੱਥੋਂ ਇਹਦੇ ਥਰੂ ਪਾਣੀ 'ਚ ਇਹ ਜਾਂਦਾ ਸੀਗਾ ਜਿਵੇਂ ਅੱਗ ਬੁਝਾਉਣ ਦੇ ਯੂਜ਼ ਹੁੰਦਾ ਸੀਗਾ। ਪਿੱਛੇ ਟਾਂਗਾ ਜਿਹਾ ਵੀ ਹੈਗਾ ਖੜ੍ਹਾ, ਜਿਹੜਾ ਇਹ ਵੀ ਸੇਮ ਕੰਮ ਦੇ ਯੂਜ਼ ਕੀਤਾ ਜਾਂਦਾ ਸੀਗਾ। ਸੋ ਇੱਥੇ ਲਿਖਿਆ ਵੀ ਇਹਨਾਂ ਨੇ ਫਾਇਰ ਇੰਜਨ ਵਰਕਸ ਨੇ ਵਾਟਰਫੋਰਡ 'ਚ ਬਣਾਇਆ ਸੀਗਾ ਨਿਊਯਾਰਕ ਦੇ ਵਿੱਚ 1837।
ਇਹ ਬਿਲਡਿੰਗ ਰਹਿ ਗਈ ਸੀਗੀ ਇਹ ਹੈਗੇ ਨੰਬਰ 3 ਇਹ ਜਿਹੜਾ ਸਟਰੋਂਗ ਫੈਮਿਲੀ ਦਾ ਆ ਨਹੀਂ ਜਿਹਦਾ ਜਿਹਨਾਂ ਦਾ ਬਾਂਸ ਸੀਗਾ ਉਹ ਉਹੀ ਉਹਨਾਂ ਦੀ ਇਹੀ ਬਿਲਡਿੰਗ ਉਹ ਇਹ ਓਨ ਕਰਦੇ ਸੀ ਮਤਲਬ ਆਹ ਬਿਲਡਿੰਗ ਨੂੰ ਵੀ ਅਤੇ ਇਹਦੇ 'ਚ ਇਹ ਹੈਗਾ ਇੱਥੇ ਕੀ ਕਰਦੇ ਸੀ ਇੱਥੇ ਇਹ ਸੀਡਰ ਮਿਲ ਹੈ ਇਹ ਇਹਨੂੰ ਕਹਿੰਦੇ ਆ ਹੈਨਰੀ ਸਨਾਈਡਰਸ ਸੀਡਰ ਮਿਲ ਅਤੇ ਇੱਥੇ ਕੀ ਕਰਦੇ ਸੀ ਇਹ ਐਪਲ ਦਾ ਜੂਸ ਬਣਾਉਂਦੇ ਸੀਗੇ ਇਹਦੇ 'ਚ ਇਹ ਮਤਲਬ ਸੇਬ ਨੂੰ ਇਹ ਕ੍ਰਸ਼ ਕਰਕੇ ਉਹਦਾ ਜਿਹੜਾ ਜੂਸ ਨਿਕਲਦਾ ਉਹ ਇਹ ਜਿਹੜਾ ਜੂਸ ਸੀਗਾ ਉਹਨੂੰ ਇੱਥੇ ਬਣਾਉਂਦੇ ਸੀਗੇ ਇਸ ਪੁਰਾਣੇ ਟੂਲ ਯੂਜ ਕਰਕੇ ਇੱਥੇ ਕੁਛ ਸਮਾਨ ਪਿਆ ਆ ਮੇ ਬੀ ਆਹ ਜਿਹੜਾ ਪਿਆ ਹੋਇਆ ਕੰਟੇਨਰ ਟਾਈਪ ਜਿਹਾ ਇਹਦੇ 'ਚ ਇਹ ਯੂਜ਼ ਕਰਦੇ ਸੀਗੇ ਜਿਵੇਂ ਇੱਥੇ ਇਹਦੇ ਲਿਖਿਆ ਵੀ ਹੈ ਇਹ ਜਿਹੜੀ 1840 'ਚ ਬਣਾਈ ਸੀਗੀ ਮਿਲ ਇਹ ਅਤੇ ਕਹਿੰਦੇ ਕਿ 500 ਗੈਲਨ ਦਾ ਜੂਸ ਇੱਕ ਦਿਨ ਦੇ ਵਿੱਚ ਇਹ ਬਣਾ ਸਕਦੇ ਸੀਗੇ ਪਰ ਇਹ ਜਿਹੜਾ ਜੂਸ ਸੀਗਾ ਇਹ ਜਿਹੜੀ ਸਨਾਈਡਰ ਫੈਮਿਲੀ ਸੀਗੀ ਉਸਦੇ ਲਈ ਯੂਜ਼ ਕੀਤਾ ਜਾਂਦਾ ਸੀ ਉਹਨਾਂ ਦੇ ਫਰੈਂਡਸ ਵਾਸਤੇ ਪਰ ਇਹ ਵੇਚਦੇ ਨਹੀਂ ਸੀਗੇ ਇਹ ਜੂਸ ਨੂੰ ਇੱਥੇ ਇੱਕ ਲਾਰਜ ਆਇਰਨ ਹੈਂਡ ਓਪਰੇਟਡ ਸਕਰੂ ਪ੍ਰੈਸ ਹੁੰਦੀ ਸੀਗੀ ਇੱਥੇ ਜਿਹਦੇ ਨਾਲ ਉਹ ਸਕੁਈਜ਼ ਕਰਦੇ ਸੀਗੇ ਜੂਸ ਨੂੰ ਅਤੇ ਉਹ ਜੂਸ ਕੀ ਹੁੰਦਾ ਸੀਗਾ ਮਤਲਬ ਸਕੁਈਜ਼ ਹੋਣ ਤੋਂ ਬਾਅਦ ਉਹ ਵਿੱਚੋਂ ਨਿਕਲ ਕੇ ਉਹਨੂੰ ਸਟੋਰ ਕਰ ਲੈਂਦੇ ਸੀਗੇ ਸੋ ਜਦੋਂ ਉਹਨੂੰ ਇਹ ਜੂਸ ਨੂੰ ਇਹ ਪ੍ਰੈਸ ਕਰਦੇ ਸੀਗੇ ਮਤਲਬ ਐਪਲਸ ਨੂੰ ਪ੍ਰੈਸ ਕਰਦੇ ਸੀਗੇ ਤਾਂ ਜੋ ਜੂਸ ਨਿਕਲਦਾ ਸੀਗਾ ਉਹਨੂੰ ਇਹ ਇਹਨਾਂ ਬੈਰਲਸ ਦੇ ਵਿੱਚ ਸਟੋਰ ਕਰਦੇ ਸੀ ਜਿਵੇਂ ਆਹ ਨਹੀਂ ਵੱਡੇ ਵੱਡੇ ਬੈਰਲਸ ਪਏ ਇਹਨਾਂ 'ਚ ਸਟੋਰ ਕਰਦੇ ਸੀਗੇ ਇਹਨਾਂ ਅਤੇ ਇਹਦੇ 'ਚ ਕਲੈਕਟ ਕਰਦੇ ਸੀ ਮਤਲਬ ਇਹਦੇ 'ਚ ਪਾ ਕੇ ਇਹਤੋਂ ਬਾਅਦ ਇਹਨਾਂ 'ਚ ਸਟੋਰ ਕਰਦੇ ਸੀਗੇ ਚੜਾ ਪਿਆ ਮਤਲਬ ਇਹਦੇ 'ਚ ਉਹ ਇਹਨੂੰ ਘੁਮਾਉਂਦੇ ਸੀਗੇ ਫੜ ਕੇ ਆਹ ਨਹੀਂ ਉੱਪਰ ਇਹਨੂੰ ਐਂ ਕਰਕੇ ਨਿੱਚੇ ਉਹ ਨਹੀਂ ਲੱਗੇ ਜਿਹੜੇ ਇਹਨਾਂ ਦੇ ਨਾਲ ਬੇਬੀ ਉਹ ਘੁਮਾਉਂਦੇ ਰਹਿੰਦੇ ਹੋਣੇ ਜਿਵੇਂ ਆਪਣੇ ਆਟਾ ਨਹੀਂ ਪਾਣੀ ਪਾ ਕੇ ਘੁਮਾਉਂਦੇ ਜਾਂ ਕੋਈ ਹੋਰ ਚੀਜ਼ ਮਿਕਸ ਕਰਨੀ ਹੋਵੇ ਮਤਲਬ ਇਹ ਮਿਕਸ ਐਜ਼ ਆ ਮਿਕਸਰ ਯੂਜ਼ ਕਰਦੇ ਸੀਗੇ ਆਹ ਇੱਧਰ ਮਸ਼ੀਨ ਥੋੜ੍ਹਾ ਜਿਹਾ ਦਿਖਦੀ ਹੈ ਅੱਗੇ ਹੋ ਕੇ ਦੇਖੀਏ ਇਹਦੇ 'ਚ ਕੀ ਆ ਕੰਮ ਨਹੀਂ ਕਰਦੀ ਉਹਨੇ ਆਈ ਥਿੰਕ ਉਹਨੇ ਰਿਪੇਅਰ ਨਹੀਂ ਕੀਤੀ ਆਹ ਕਿਸੇ ਦਾ ਵਿਆਹ ਹੋ ਰਿਹਾ ਇਹ ਲੋਕ ਇੱਥੇ ਫੋਟੋ ਸ਼ੂਟ ਵੀ ਕਰਨ ਆਉਂਦੇ ਆ ਹਾਂ ਫੋਟੋ ਕਰਨ ਫਿਰ ਇੱਕ ਪਾਸੇ ਮੁੰਡੇ ਖੜ੍ਹੇ ਇੱਕ ਪਾਸੇ ਕੁੜੀਆਂ ਖੜ੍ਹੀਆਂ ਅੱਗੇ ਸੈਡਲਰ ਐਂਡ ਹਾਰਨੈਸ ਮੇਕਰ ਆ ਗਿਆ ਇੱਥੇ ਲੈਦਰ ਦਾ ਸਮਾਨ ਕੁਛ ਬਣਾਉਂਦੇ ਸੀਗੇ ਸੋ ਇਹ ਬਿਲਡਿੰਗ ਜਿਹੜੀ ਆ ਇਹ ਉਸੇ 1860s ਦੀ ਆ 1860 ਦੇ ਪੀਰੀਅਡ ਦੀ ਅਤੇ ਇੱਥੇ ਫਿੱਟ ਕੀਤੀ ਆ ਇਹਨਾਂ ਨੇ ਕਿਤੋਂ ਹੋਰ ਐਰੀਆ ਤੋਂ ਅਤੇ ਕਿਸੇ ਹੋਰ ਰੀਜਨ ਤੋਂ ਸੋ ਆਹ ਦੇਖੋ ਇਹ ਮਤਲਬ ਦਿਖਾਇਆ ਹੋਇਆ ਮਤਲਬ ਉਵੇਂ ਬੈਠੀ ਬਣਾ ਰਹੀ ਆ ਮਤਲਬ ਜਿਵੇਂ ਪਹਿਲਾਂ ਬਣਾਉਂਦੇ ਸੀ ਲੋਕ ਸਿਰਫ ਇਹਨਾਂ ਨੇ ਦਿਖਾਇਆ ਕਿ ਇੱਥੇ ਲੋਕ ਕੰਮ ਕਰਦੇ ਸੀ ਪਹਿਲਾਂ ਹੈਲੋ ਦੇਖੋ ਜਿਵੇਂ ਸਾਰਾ ਲੈਦਰ ਦਾ ਸਮਾਨ ਪਿਆ ਇੱਥੇ ਇੱਧਰ ਇਹ ਸਾਰਾ ਜਿੰਨਾ ਵੀ ਆ ਇਹ ਜਿਹੜੇ ਘੋੜੇ ਦੇ ਕਾਟ ਨਹੀਂ ਹੁੰਦੇ ਸੀ ਘੋੜਾ ਕੱਟੀਆਂ ਉਹ ਯੂਜ਼ ਕਰਦੀਆਂ ਸੀਗੀਆਂ ਜਿਵੇਂ ਆਹ ਘੋੜਿਆਂ ਦੇ ਮਤਲਬ ਸੈਡਲ ਬੈਠਣ ਨੂੰ ਆਹ ਥਿੰਗ ਲੱਗਦਾ ਕੁਛ ਪੈਰ ਪਾਉਣ ਨੂੰ ਜਾਂ ਕੁਛ ਜਿਹੜੇ ਅੱਗੇ ਜਿਵੇਂ ਘੋੜਿਆਂ ਦੇ ਬੰਨਣ ਨੂੰ ਉਹ ਹੁੰਦਾ ਸੀ ਇਹ ਲੈਦਰ ਦਾ ਸਮਾਨ ਅਤੇ ਕੁਛ ਟੂਲਸ ਪਏ ਪੁਰਾਣੇ ਅਤੇ ਆਹ ਇੱਕ ਫਰਨੈਸ ਆ ਇਹਦੇ 'ਚ ਅੱਗ ਮਚਾਉਂਦੇ ਸੀਗੇ ਮਤਲਬ ਕੋਇਲਾ ਪਾ ਕੇ ਜਾਂ ਲੱਕੜ ਮਚਾ ਕੇ ਇਹ ਗਰਮ ਹੁੰਦਾ ਰਹਿੰਦਾ ਸੀ ਜਾਂ ਕੁਛ ਗਰਮ ਕਰਨ ਚੀਜ਼ਾਂ 'ਤੇ ਯੂਜ਼ ਕਰਦੇ ਸੀਗੇ ਪਹਿਲਾਂ ਕਹਿੰਦੇ ਸੀ ਕਿ ਵੀ ਆਹ ਜਿਹੜੀਆਂ ਬੈਲਸ ਨਹੀਂ ਆ ਜਿਹਨੂੰ ਟੱਲੀਆਂ ਕਹਿੰਦੇ ਇਹ ਮਤਲਬ ਇਹ ਮਤਲਬ ਰਿਕੁਆਇਰਡ ਸੀਗੀਆਂ ਬਾਏ ਲੋ ਕਿ ਤੁਸੀਂ ਯੂਜ਼ ਕਰਨੀਆਂ ਇਹ ਵੈਗਨਸ ਦੇ ਉੱਤੇ ਜਿਹੜੇ ਵੀ ਹੋਰਸ ਵੈਗਨ ਸੀਗੇ ਅੱਜ ਵੀ ਓਨਟੈਰੀਓ ਦੇ ਵਿੱਚ
ਇਹ ਐਟਲੀਸਟ ਦੋ ਬੈਲ ਹਰੇਕ ਤੁਮੇ ਫਾਸੇ ਯੂਜ਼ ਹੁੰਦੀਆਂ ਅਤੇ ਇਹ ਰਿਕੁਆਇਰਡ ਆ ਜੇ ਤੁਸੀਂ ਵੈਗਨ ਯੂਜ਼ ਕਰ ਰਹੇ ਹੋ ਪੁਰਾਣਾ ਇਸ ਤਰ੍ਹਾਂ ਦਾ ਘੋੜਾ ਜਿਹਨੂੰ ਕਿ ਘੋੜਾ ਖਿੱਚਦਾ ਤਾਂ ਟੱਲੀਆਂ ਹੋਣੀਆਂ ਜ਼ਰੂਰੀ ਆ ਸੋ ਦੈਟ ਕਿ ਲੋਕਾਂ ਨੂੰ ਤੁਸੀਂ ਮਤਲਬ ਦੱਸ ਸਕੋ ਕਿ ਕੋਈ ਪਿੱਛੋਂ ਚੀਜ਼ ਆ ਰਹੀ ਹੈ ਵਜਾ ਕੇ ਟੱਲੀਆਂ ਨੂੰ ਮੈਨੂੰ ਵੀ ਦੱਸਿਆ ਵੀ ਇੱਥੇ ਆ ਇੱਥੇ ਸੇਮ ਚੀਜ਼ ਲਿਖੀ ਹੋਈ ਆ ਕਿ ਜਿੰਨੇ ਜਿਹੜੀ ਵੀ ਹੋਰਸ ਡਰੋਨ ਕਾਰਟ ਹੈਗੇ ਆ ਜਾਂ ਵੈਗਨਸ ਆ ਉਹਨਾਂ ਨੂੰ ਦੇ ਆਰ ਰਿਕੁਆਇਰਡ ਟੂ ਹੈਵ ਬੈਲਸ ਆ ਕੁਛ ਹੋਰ ਬਿਲਡਿੰਗਸ ਆ ਗਈਆਂ ਇੱਥੇ ਦੇਖਦੇ ਅੰਦਰ ਕੀ ਇਹਦੇ ਹਾਂ ਕੁਛ ਪੁਰਾਣੇ ਜਿਹੜੇ ਭਾਂਡੇ ਲੋਕ ਯੂਜ਼ ਕਰਦੇ ਸੀਗੇ ਉਹ ਪਏ ਆ ਇੱਥੇ ਇਸ ਤਰ੍ਹਾਂ ਦੇ ਆ ਕੁਛ ਅੰਦਰ ਜਿਹੜਾ ਸਮਾਨ ਸੀ ਲੋਕਾਂ ਦਾ ਕਰੋਕਰੀ ਹੋ ਗਈ ਉਹ ਪਈ ਅੰਦਰ ਇੱਥੇ ਆ ਇੱਕ ਛੋਟਾ ਜਿਹਾ ਰੂਮ ਬਣਿਆ ਹੋਇਆ ਇਹਦੇ 'ਤੇ ਮੈਨੂੰ ਲੱਗਦਾ ਨਾ ਕੁਛ ਸਪਿਨ ਕਰਦੇ ਸੀ ਕੋਟਨ ਨਹੀਂ ਹੁੰਦੀ ਜਿਵੇਂ ਰੂਮ ਹੁੰਦੀ ਆ ਜਿਵੇਂ ਆਪਣੇ ਚਰਖਾ ਹੁੰਦਾ ਸੇਮ ਕੋਨਸੈਪਟ ਹੀ ਹੈ ਛੋਟਾ ਜਿਹਾ ਰੂਮ ਆ ਬੱਚੇ ਦਾ ਰੂਮ ਮੈਨੂੰ ਲੱਗਦਾ ਬੱਚਿਆਂ ਦੇ ਕੱਪੜੇ ਵੀ ਪਏ ਅੱਗੇ 180 ਸਾਲ ਪਹਿਲਾਂ ਦਾ ਫਰਨੀਚਰ ਪਿਆ ਆ ਇੱਕ ਹੋਰ ਰੂਮ ਆ ਗਿਆ ਇੱਧਰ ਸੇਮ ਪੁਰਾਣੇ ਲੈਂਪ ਪਿਆ ਉਹ ਬੱਚੇ ਦਾ ਇੱਕ ਫੇਰ ਬੈੱਡ ਪਿਆ ਹੁੰਦਾ ਪਿੱਛੇ ਜੇ ਆਈ ਥਿੰਕ ਇਹ ਹਿਲਾਉਂਦੇ ਨਹੀਂ ਜਿਹਨੇ ਥੋੜ੍ਹਾ ਜਿਹਾ ਹਿਲਾਉਣ ਵਿੱਚ ਬੱਚੇ ਨੂੰ ਪਾ ਕੇ ਉਹ ਅਤੇ ਇੱਕ ਬੈੱਡ ਆ ਗਿਆ ਕਮਰਾ ਇੱਕ ਘਰ ਦਾ ਹੈ ਪੁਰਾਣਾ ਜਿਵੇਂ ਇੱਦਾਂ ਦਾ ਅਤੇ ਲੋਕਾਂ ਦਾ ਸਮਾਨ ਪਿਆ ਇੱਥੇ ਜਿਹੜਾ ਪੁਰਾਣਾ ਯੂਜ਼ ਕਰਦੇ ਸੀਗੇ ਇੱਥੇ ਕੀ ਲਿਖਿਆ ਦੇਖੀਏ ਸੋ ਇਹ ਕਹਿੰਦੇ ਕਿ ਜਿਹੜੀ ਸਟਰੋਂਗ ਫੈਮਿਲੀ ਨਹੀਂ ਸੀਗੀ ਉਹ ਮਤਲਬ ਆਪਣੇ ਸੈਕਿੰਡ ਹੋਮ 1832 ਦੇ ਵਿੱਚ ਮੂਵ ਹੋਣ ਤੋਂ ਪਹਿਲਾਂ ਉਹਨਾਂ ਦੇ ਮਤਲਬ 8 ਚੋਂ 7 ਬੱਚੇ ਇਹ ਘਰ ਵਿੱਚ ਜੰਮੇ ਸੀਗੇ ਸੋ ਮਤਲਬ ਇਹ ਛੋਟੇ ਜਿਹੇ ਘਰ ਦੇ ਵਿੱਚ ਮਤਲਬ ਇੱਕ ਕਮਰਾ ਇੱਥੇ ਆ 8 ਜਣੇ ਰਹਿੰਦੇ ਸੀਗੇ ਕਿੰਨਾ ਔਖਾ ਹੋ ਗਿਆ ਰਹਿਣਾ ਅਤੇ ਆਹ ਫੋਟੋਜ਼ ਆ ਮਤਲਬ ਉਹਨਾਂ ਦੀਆਂ ਆਹ ਲੋਕ ਜਿਹੜੇ ਰਹਿੰਦੇ ਸੀ ਉਹਨਾਂ ਦੀਆਂ ਫੋਟੋਜ਼ ਹੈ ਇਹ ਡੇਨੀਅਲ ਸਟਰੋਂਗ ਦੀ ਵਾਈਫ ਆ ਐਲਜ਼ਾਬਥ ਸਟਰੋਂਗ ਜਿਹੜੀ ਕਿ ਇੱਥੇ ਰਹਿੰਦੀ ਸੀਗੀ ਇਹਨੂੰ ਕੇਵਲ ਡੇਨੀਅਲ ਸਟਰੋਂਗਸ ਹਾਊਸ ਵੀ ਕਹਿੰਦੇ ਆ ਬਿਕੋਜ਼ ਮੈਨਜ਼ ਨੇਮ ਯੂਜਲੀ ਯੂਜ਼ ਹੁੰਦੇ ਸੀਗੇ ਹਿਸਟੋਰੀਕਲ ਬਿਲਡਿੰਗਸ ਨੂੰ ਐਡਰੈਸ ਕਰਨ ਦੇ ਲਈ ਪੇਅਰਸ ਪਈਆਂ ਪੁਰਾਣੀਆਂ ਜਿਹੜੀਆਂ ਯੂਜ਼ ਕਰਦੇ ਸੀ ਉਹ ਅਤੇ ਆਹ ਜਿਹੜਾ ਹੈਗਾ ਇਹ ਇਹਨਾਂ ਦਾ ਫਰਨਿਸ ਸੀਗੀ ਜਿਹਦੇ 'ਚ ਅੱਗ ਮਚਾਉਂਦੇ ਸੀਗੇ ਅਤੇ ਆਪਣਾ ਸਾਰਾ ਸਮਾਨ ਕੁਕਿੰਗ ਇੱਥੇ ਹੀ ਕਰਦੇ ਸੀ ਤੁਸੀਂ ਆਹ ਜਿਵੇਂ ਦੇਖੋ ਇੱਥੇ ਆਹ ਨਹੀਂ ਕੁੰਡੀਆਂ ਜਿਹੀਆਂ ਪਈਆਂ ਇਹ ਕੁੰਡੀਆਂ ਉੱਤੇ ਇਹ ਨਾ ਨੀਚੇ ਅੱਗ ਮਚਾ ਕੇ ਇੱਥੇ ਥੱਲੇ ਅੱਗ ਮਚਾ ਕੇ ਇਹ ਕੁੰਡੀਆਂ ਦੇ ਵਿੱਚ ਐਂ ਕੋਈ ਵੀ ਚੀਜ਼ ਗਰਮ ਪਾਣੀ ਜਾਂ ਗਰਮ ਪਾਣੀ ਕਰਨ ਨੂੰ ਇਹ ਚੀਜ਼ ਚੱਕ ਕੇ ਇਹਦੇ ਉੱਤੇ ਰੱਖ ਦਿੰਦੇ ਸੀਗੇ ਅਤੇ ਇਹ ਫਰਦਰ ਇੱਕ ਜਿਹੜੀ ਹੁੱਕ ਜਿਹੀ ਪਾਈ ਆ ਹੁੱਕ ਦੇ ਨਾਲ ਅੱਗ ਦੇ ਉੱਪਰ ਨੀਚੇ ਅੱਗ ਮਚਦੀ ਰਹਿੰਦੀ ਸੀ ਅਤੇ ਉੱਪਰ ਗਰਮ ਹੁੰਦਾ ਰਹਿੰਦਾ ਸੀ ਜਾਂ ਕੋਈ ਵੀ ਸਬਜ਼ੀ ਬਣਾਉਣੀ ਹੈ ਜਾਂ ਕੋਈ ਵੀ ਆਪਣਾ ਕਿਸੇ ਵੀ ਤਰ੍ਹਾਂ ਦੀ ਚੀਜ਼ ਬਣਾਉਂਦੇ ਸੀ ਇਹ ਤਾਂ ਇਹ ਗਰਮ ਹੁੰਦਾ ਰਹਿੰਦਾ ਸੀ ਉੱਪਰ ਆਹ ਦੇਖੋ ਸਾਰੇ ਭਾਂਡੇ ਜਿੰਨੇ ਵੀ ਆ ਨਾ ਇਹ ਕੁੰਡੇ ਇਹ ਹੁੱਕ ਨਾਲ ਟੰਗ ਦਿੰਦੇ ਸੀ ਉਹਦੇ ਉਹ ਰੋਡ ਜਿਹਦੇ ਨਾਲ ਅਤੇ ਆਹ ਰੋਡ ਬਾਹਰ ਵੀ ਆ ਜਾਂਦੀ ਇਹਨੂੰ ਹਿਲਾਉਂਗੇ ਨਾ ਜੇ ਤੁਸੀਂ ਇੱਦਾਂ ਕਰਕੇ ਇਹ ਵੇਖੋ ਇਹ ਹਿਲਦੀ ਆ ਸੋ ਇਹਨੂੰ ਬਾਹਰ ਕੱਢ ਕੇ ਸਮਾਨ ਰੱਖ ਕੇ ਇਹਦੇ ਉੱਤੇ ਐਂ ਕਰਕੇ ਅਤੇ ਇਹਨੂੰ ਅੱਗ ਦੇ ਉੱਤੇ ਐਂ ਮੂਵ ਕਰ ਦਿੰਦੇ ਸੀਗੇ ਆ ਹੁੱਕ ਦੇ ਵਿੱਚ ਸਮਾਨ ਟੰਗ ਦਿੰਦੇ ਸੀ ਆ ਇਹਨਾਂ ਦੇ ਭਾਂਡੇ ਪਏ ਆ ਸਾਰੇ ਜਿਹੜੇ ਵੀ ਪੁਰਾਣੇ ਯੂਜ਼ ਹੁੰਦੇ ਸੀ ਹਰ ਤੁਹਾਨੂੰ ਨਾ ਇੱਕ ਪੁਰਾਣੇ 1860s ਆ ਉਦੋਂ ਪਹਿਲਾਂ ਦੇ ਹਰੇਕ ਘਰ 'ਚ ਇੱਦਾਂ ਦੇ ਫਰਨਿਸ ਮਿਲੂਗੀ ਅਤੇ ਸੇਮ ਸੈਟਅਪ ਹੋਊਗਾ ਜਿੱਥੇ ਕਿ ਸਾਰਾ ਆਪਣੀ ਅੱਗ ਮਚਾਉਂਦੇ ਸੀ ਆ ਦੇਖੋ ਸਾਰਾ ਕਾਲਾ ਹੋਇਆ ਪਿਆ ਉੱਪਰ ਅੱਗ ਦੇ ਨਾਲ ਅਤੇ ਆ ਕੁਛ ਬਰਤਨ ਪਏ ਆ ਇਹਨਾਂ ਦੇ ਫੋਟੋ ਸੈਸ਼ਨ ਕਰ ਰਹੇ ਹੋ ਜਿਨ੍ਹਾਂ ਦਾ ਵਿਆਹ ਹੋਇਆ ਸੈਂਟਰ ਦੇ ਵਿੱਚ ਮੁੰਡਾ ਕੁੜੀ ਖੜ੍ਹੇ ਹੋਏ ਆ ਅਤੇ ਸਾਈਡ ਵਿੱਚ ਉਹਨਾਂ ਦੇ ਫਰੈਂਡਸ ਆ ਅਤੇ ਫੋਟੋਗ੍ਰਾਫਰ ਖੜ੍ਹੇ ਹੋਏ ਆ ਸੇਮ ਉਹਦੇ ਬੈਕ ਦੇ ਬੈਕ ਸਾਈਡ 'ਤੇ ਜਿਹੜਾ ਆਪਾਂ ਹੁਣੇ ਘਰ ਵੇਖ ਕੇ ਆਏ ਹਾਂ ਉੱਦਾਂ ਦਾ ਹੋਰ ਕੁਛ ਬਣੇ ਹੋਏ ਆ ਬਿਲਡਿੰਗਸ ਦੀਆਂ ਇਸ ਤਰ੍ਹਾਂ ਦਾ ਇਹਨਾਂ ਨੇ ਕੁਛ ਐਨੀਮਲਸ ਰੱਖਦੇ ਸੀ ਆਪਣੇ ਫੈਂਸ ਜੀ ਬਣੀ ਹੋਈ ਆ
ਉੱਥੇ ਵੀ ਕੁਝ ਰੱਖਦੇ ਸੀ ਪਿੱਛੇ ਜਿਹੜਾ ਬਣਿਆ ਹੋਇਆ ਛੋਟਾ ਕੇਜ ਜਿਹਾ ਆ ਹੈਗਾ ਐਨੀਮਲ ਇਹਨੂੰ ਕਹਿੰਦੇ ਹੈਰੀਟੇਜ ਬਰੀਡਸ ਇਹ ਪੁਰਾਣੇ ਐਨੀਮਲਸ ਪੁਰਾਣੀਆਂ ਐਨੀਮਲਸ ਬਰੀਡਸ ਇਹ ਟਰਕੀ ਆ ਇਹਨੂੰ ਕਹਿੰਦੇ ਬ੍ਰੌਂਜ਼ ਟਰਕੀ ਜਿਵੇਂ ਇੱਥੇ ਵੀ ਲਿਖਿਆ ਹੋਇਆ 100 ਸਾਲ ਪੁਰਾਣੀ ਬਰੀਡ ਹੈ ਤਕਰੀਬਨ ਅਤੇ ਪੁਰਾਣੇ ਲੋਕ ਯੂਜ਼ ਕਰਦੇ ਸੀ ਇਹਨੂੰ ਆਪਣੇ ਘਰਾਂ ਦੇ ਵਿੱਚ ਇਹਨਾਂ ਨੂੰ ਰੱਖਦੇ ਸੀਗੇ ਇਹ ਦੇਖੋ ਕਿੱਧਰ ਪਿੱਛੇ ਆ ਅਤੇ ਕਿੱਧਰ ਫਿਰਦੀ ਆ ਇਸ ਤਰ੍ਹਾਂ ਦੇ ਰੱਖੀ ਹੋਈ ਹੈ ਇਹ ਪਿੱਛੇ ਇੱਧਰ ਜਿਹੜਾ ਬਣਾਇਆ ਹੋਇਆ ਇਹਦੇ ਅੰਦਰ ਚਲੀ ਜਾਂਦੀ ਹੈ ਮੈਨੂੰ ਲੱਗਦਾ ਬਾਅਦ 'ਚ ਦੇਖੋ ਕਾਫੀ ਵੱਡੀ ਹੈ ਮੇ ਬੀ ਲੋਕ ਪਹਿਲਾਂ ਤਾਂ ਮੀਟ ਵੀ ਖਾਂਦੇ ਹੋਣੇ ਆ ਕਿਉਂਕਿ ਇਹਦਾ ਇੱਕ ਲੈਗ ਪੀਸ ਬਹੁਤ ਭਾਰਾ ਅਤੇ ਬਹੁਤ ਵੱਡਾ ਹੁੰਦਾ ਇੱਥੇ ਕਈ ਗਰੋਸਰੀ ਸਟੋਰਸ 'ਤੇ ਇਹਨੂੰ ਫਰੀਜ਼ ਕਰਕੇ ਰੱਖਿਆ ਪਿਆ ਹੁੰਦਾ ਕਈ ਲੋਕ ਯੂਜ਼ ਕਰਦੇ ਜਿਵੇਂ ਕਈ ਥੈਂਕਸਗਿਵਿੰਗ ਟਰਕੀ ਨਹੀਂ ਕਹਿੰਦੇ ਥੈਂਕਸਗਿਵਿੰਗ ਜਿਹੜਾ ਹੁੰਦਾ ਇੱਥੇ ਉਦੋਂ ਇਹ ਕੁੱਕ ਕਰਦੇ ਟਰਕੀ ਨੂੰ ਸੋ ਮੇ ਬੀ ਪਹਿਲਾਂ ਵੀ ਲੋਕ ਇਹਨੂੰ ਇਹਦਾ ਮੀਟ ਜਿਵੇਂ ਆਪਣੇ ਉੱਥੇ ਮੁਰਗੀਆਂ ਦਾ ਮੀਟ ਯੂਜ਼ ਕਰਦੇ ਲੋਕ ਇਹਨੂੰ ਵੀ ਮੀਟ ਵਾਸਤੇ ਲੋਕ ਰੱਖਦੇ ਹੋਣੇ ਇਹ ਮੇਲ ਆ ਮੈਨੂੰ ਲੱਗਦਾ ਪਿੱਛੇ ਫੀਮੇਲ ਆ ਇੱਕ ਉਹ ਪਿੱਛੇ ਹੋਰ ਤਰੀ ਫਿਰਦੀ ਆ ਇੱਕ ਹੋਰ ਕੇਜ ਬਣਿਆ ਹੋਇਆ ਇੱਥੇ ਲੋਕਾਂ ਨੇ ਮੁਰਗੀਆਂ ਰੱਖੀਆਂ ਹੋਈਆਂ ਪਿੱਛੇ ਲੋਕ ਐਗਸ ਦੇ ਲਈ ਮੀਟ ਲਈ ਯੂਜ਼ ਕਰਦੇ ਸੀ ਪਹਿਲਾਂ ਨੂੰ ਜਿਵੇਂ ਆਪਣੇ ਸੇਮ ਹੀ ਆ ਪੰਜਾਬ ਵਾਂਗੂ ਜਿਵੇਂ ਪੰਜਾਬ 'ਚ ਨਹੀਂ ਹਜੇ ਵੀ ਯੂਜ਼ ਕਰਦੇ ਇੱਥੋਂ ਦੇ ਲੋਕ ਵੀ ਸੇਮ ਹੀ ਯੂਜ਼ ਕਰਦੇ ਸੀ ਉਹੀ ਇਹਨਾਂ ਦਾ ਸਿਮਿਲਰ ਹੀ ਸੀਗਾ ਰਹਿਣ ਸਹਿਣ